ਹਾਂ ਬਾਈ ਕੀ ਹਾਲ ਚਾਲ ਨੇ ਸਾਰਿਆਂ ਦੇ। ਉਮੀਦ ਕਰਦੇ ਹਾਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਯਾਰ ਤੁਸੀਂ ਪਿਛਲੇ ਵਲੌਗ ਵਿੱਚ ਦੇਖਿਆ ਆਪਾਂ ਸਮਾਨ ਸਮੂਨ ਲਿਆਂਦਾ ਸੀ ਹੈ ਨਾ ਮੋਟਰਸਾਈਕਲ ਦਾ। ਤੇ ਇਹਦਾ ਇੱਕ ਕਾਰਬੇਟਰ ਦਾ ਜਿਹੜਾ ਮੇਨ ਪ੍ਰੋਬਲਮ ਸੀ ਚਲਾਨ ਗਣੀ ਵਾਲੀ ਵੀ ਮੋਟਰਸਾਈਕਲ ਸਹੀ ਨਹੀਂ ਵੀ ਚੱਲ ਰਿਹਾ ਸੀ ਹੈ ਨਾ ਵੀ ਕੱਟ ਜੇ ਮਾਰਦਾ ਸੀ ਚੱਲਦਾ ਚੱਲਦਾ। ਤੇ ਉਹ ਵੀ ਆਪਾਂ ਸੈੱਟ ਕਰਾ ਲਈ ਠੀਕ ਹੈ। ਤੇ ਹੁਣ ਅੱਜ ਦਾ ਜ਼ੋਰ ਪਰਖਿਆ ਜਾਣਾ ਮੇਰੇ ਵੀਡੀਓ ਜ਼ੋਰ। ਮੌਸਮ ਹੁਣ ਘੈਂਟ ਹੋ ਗਿਆ ਦੇਖੋ। ਤੇ ਹੁਣ ਇਹਨੂੰ ਲੈ ਕੇ ਚੱਲਦੇ ਹਾਂ ਆਪਾਂ ਆਪਣੇ ਖੇਤ। ਤੇ ਉੱਥੇ ਬਾੜਦੇ ਹਾਂ ਬਾਣ 'ਚ ਦੇਖਦੇ ਹਾਂ ਕਿੰਨਾ ਕੁ ਜ਼ੋਰ ਹੈ ਝੋਟੇ 'ਚ। ਇਹ ਲੈ ਕੇ ਚੱਲਦੇ ਹਾਂ ਦੀ ਕਰਦੇ ਹਾਂ ਅੱਜ ਟੈਸਟਿੰਗ। ਤੇ ਬਸ ਮੈਂ ਚੱਲਦਾ ਖੇਤ ਨੂੰ। ਤੇ ਗਰਮੀ ਬਹੁਤ ਹੈ ਯਾਰ, ਪਾਣੀ ਦੀ ਬਾਲੀ ਪਿਆਸ ਲੱਗਦੀ ਹੈ। ਪਾਣੀ ਦੀ ਬੋਤਲ ਨਾਲ ਹੀ ਲੈ ਕੇ ਚੱਲਾਂਗੇ। ਬਾਕੀ ਉੱਥੇ ਜਾ ਕੇ ਕਰਦੇ ਹਾਂ ਦੀ ਟੈਸਟਿੰਗ। ਉੱਥੇ ਖੇਤ ਜਾ ਕੇ ਮਿਲਦਾ ਮੈਂ ਤੁਹਾਨੂੰ। ਤੇ ਜੁੜੇ ਰਹੋ ਵਲੌਗ ਦੇ ਨਾਲ। ਚਲੋ ਵੀ ਮਿੱਤਰੋ, ਜਦੋਂ ਆਪਾਂ ਘਰੋਂ ਤੁਰੇ ਸੀ ਉਦੋਂ ਬਾਹਲੀ ਗਰਮੀ ਸੀ। ਕੁੱਲ ਸਿਰਫ 2 ਮਿੰਟਾਂ 'ਚ ਪੈਦਲ ਦੇਖੋ ਕਿੰਨਾ ਘੰਟਾ ਹੋ ਗਿਆ। ਹਾਂ ਇੰਨੀ ਘੰਟਾ ਹੋ ਜਾਂਦੇ। ਖੇਤ ਦਾ ਨਾ ਯਾਰ ਵੀ ਫਰਕ ਹੁੰਦਾ ਹੈ। ਖੇਤਾਂ 'ਚ ਵੀ ਠੰਡੀ ਹਵਾ ਲੱਗਦੀ ਹੁੰਦੀ ਹੈ। ਤੇ ਵੀ ਯਾਰ ਇਹਦਾ ਮੌਸਮ ਹੋਇਆ ਪਿਆ। ਤੇ ਬਾਅਦ 'ਚ ਰੋਣ ਝੋਟੇ ਦੀ ਹੈਗੀਆਂ ਨਾ ਸਾਰਾ ਬਾਜ ਹੈਗੀ ਕੋਈ ਕਮੀ ਗਈ ਸੀ ਬਾਜ ਦੀ। ਮੈਂ ਬੁੜਕਦਾ ਫਿਰਦਾ ਬੰਦਾ ਨਜ਼ਾਰੇਦਾਰ ਮੌਸਮ ਹੋਏ ਬੰਦੇ ਜੀਰੀਆਂ ਵੀ ਲੋਕ ਲੱਗ ਗਏ ਲਾਣਾ। ਕੱਦੂ ਜਵਾਰ ਨਾਲ ਹਜੇ ਇਹ ਹੈ ਨਹੀਂ ਆਪਾਂ ਨੂੰ। ਮੈਨੂੰ ਨਹੀਂ ਵੇੜਦਾ ਦਾ ਜਾਂ ਮੈਨੂੰ ਕੱਦੂ ਜਵਾਰ 'ਤੇ ਕਰ ਦਿੰਦੀ ਟੈਸਟਿੰਗ ਇਹਦਾ ਜ਼ੋਰ ਫੇਰ ਮਰਦੀ। ਹੁਣ ਬਾਕੀ ਆ ਗਏ ਵੈਸੇ ਖੇਤ। ਹੁਣ ਦੇਖਦੇ ਹਾਂ ਕੀ ਕਹਿੰਦਾ ਇਹਦਾ ਜ਼ੋਰ ਆ। ਟੈਸਟਿੰਗ ਕਰਕੇ ਦੇਖਦੇ ਹਾਂ ਕੀ ਪਰਫੋਰਮੈਂਸ ਆਉਂਦੀ ਹੈ। ਤੇ ਕਰ ਦਿੰਦੇ ਨੇ ਸਟੰਟ। ਤੇ ਇੱਧਰ ਸਾਈਡਾਂ 'ਤੇ ਇੱਧਰ ਜੀਰੀ ਲਾਉਣ ਲੱਗ ਰਹੇ ਨੇ ਸਾਰੇ ਆਲੇ ਦੁਆਲੇ ਹੋ ਰਹੇ।
ਮੋਟਰਸਾਈਕਲ ਨੂੰ ਲੱਗ ਰਹੇ ਦੇਖਣ ਵੀ ਖੜਕਾ, ਇਹ ਕਿਹੜਾ ਥੋੜਾ ਖੜਕਾ ਕਰਦਾ, ਟਰ ਟਰ ਸਾਰੇ ਖੜਕੇ ਜੀਰੀ ਲਾਣ ਕਣੀਓ ਖੜਕੇ ਨੂੰ ਲੱਗ ਰਹੇ ਦੇਖਣ ਵੀ ਕੀ ਚੱਕਰ ਹੋ ਰਿਹਾ ਇੱਧਰ। ਖੜਾ ਖੜਾ ਤਾਂ ਹੁੰਦਾ ਨਹੀਂ ਪਤੰਦਰ ਹੈਗਾ ਕੋਈ ਇੰਨਾ ਉਹ ਨਹੀਂ, ਕੀ ਕਹਿਣਾ ਮਾੜਾ ਮੋਟਾ ਹੈ ਨਾ। ਆ ਇੱਥੋਂ ਚੜਾਈ ਦੇਖੋ ਟੋਏ ਆ ਚੱਕਰ ਇੰਨੇ ਵੱਧ ਰਹੇ ਐਂ ਲੱਗਦੇ ਮੈਂ ਬੁਲਟ ਵਾਲਾ ਇੰਜਣ ਧਰ ਕੇ ਤੇ ਕੋਈ ਕਿਉਂ ਟਾਇਰ ਪਿੱਛੇ ਵੱਗ ਗਿਆ, ਜ਼ੋਰ ਟਾਇਰ ਵੱਡਾ ਪੈ ਗਿਆ, ਚੜਾਈ 'ਚ ਹੋ ਗਿਆ। ਤੇ ਨਵਾਂ ਟਾਇਰ ਦੇਖੋ ਗੁੱਡੀਆਂ ਤੇ ਜ਼ੋਰ ਬਹੁਤ ਮਾਰਦਾ ਬਾਈ, ਨਜ਼ਾਰਾ ਆ ਗਿਆ ਜ਼ੋਰ ਵਾਲਾ। ਤਾਂ ਐਂ ਥੋੜ੍ਹੀ ਨਾ ਪਹਿਲਾਂ ਬੰਦ ਹੁੰਦਾ ਸੀ, ਇਹ ਛੋਟੇ ਟਾਇਰ ਸੀ ਦੇਖੋ। ਬਾਕੀ ਫਰਕ ਪੈਂਦਾ ਹੀ ਆ ਮੋਡੀਫਿਕੇਸ਼ਨ ਨਾਲ ਹਰੇਕ ਚੀਜ਼ ਦਾ। ਤੇ ਬੰਦ ਤਾਂ ਹੁੰਦਾ ਹੀ ਨਹੀਂ, ਚਾਹੇ ਦੂਜੇ ਗੇਅਰ 'ਚ ਤਾਂ ਬੱਲੀ ਫਿਰਦੇ ਰਹੋ। ਤੇ ਬੰਦ ਹੋਣ ਵਾਲੀ ਤਾਂ ਗੱਲ ਹੀ ਨਹੀਂ, ਜ਼ੋਰ ਬਹੁਤ ਲਾਉਂਦਾ ਪਤੰਦਰਾ ਤੇ ਨਾ ਪਟਦਾ ਫਿਰਦਾ ਗਿਆ ਮਿੱਟੀ ਨੂੰ ਦੇਖੋ ਏਡੇ ਕਿੰਨੇ ਕਿੰਨੇ ਡੂੰਘੇ ਉਹ ਕਰਦੇ। ਤੇ ਨਜ਼ਾਰਾ ਲਿਆਤਾ ਬਾਈ ਜਮਾ ਐਨ ਸਾਰਾ ਗੱਲਬਾਤ ਆ। ਤੇ ਬਾਕੀ ਦੇਖੋ ਸਰਾ ਮੈਨੂੰ ਤਾਂ ਜਮਾ ਐਨ ਸਾਰਾ ਲੱਗਿਆ ਵਾ। ਇੱਕ ਬਿਮਾਰੀ ਇਹੋ ਜਿਹੇ ਤੇ ਪਿੱਛੇ ਥੋੜੀ ਨਾ ਲੱਗਿਆ ਮਗਰਿਆਟ ਤੇ ਢੂਹੀ ਵਾਲੀ ਲਵੇੜਦਾ ਸਿਰ 'ਚ ਵੀ ਦੇਖੋ ਪਾਸਾ ਬਲੰਦਰ ਨੇ। ਆਹ ਸੀ ਦੇਖੋ ਗੱਲਬਾਤ। ਬਾਕੀ ਹੋਰ ਬਣਾਉਣੇ ਇਹਦੇ ਨਾਲ ਰੀਲਾਂ ਰੂਲਾਂ ਹੋਰ ਕਰਦੇ ਦੀ ਟੈਸਟਿੰਗ ਆ। ਤੇ ਬਾਕੀ ਦੇਖੋ ਬਈ ਹੌਲੀ ਹੌਲੀ ਲੁੱਕ ਬਣਦੀ ਜਾਂਦੀ ਆ ਮੋਟਰਸਾਈਕਲ। ਦੇਖੋ ਕਿੰਨਾ ਜ਼ਬਰਦਸਤ ਲੱਗਦਾ, ਦੇਖਿਆ ਹੋਰ ਦੇਖ ਕੇ ਕੌਣ ਕਹਿ ਦੂਗਾ ਵੀ ਹਾਰਲੇ ਨਹੀਂ ਹੈਗਾ ਇਹ, ਘੈਂਟ ਲੱਗਦਾ ਨਾ। ਤੇ ਬਾਕੀ ਹੁਣ ਘੈਂਟ ਮੋਡੀਫਿਕੇਸ਼ਨ ਆਉਣੀ ਆ। ਦੇਖੋ ਜਿਹੜਾ ਅੰਦਰੂਨੀ ਜਿਹਾ ਕੰਮ ਸੀ ਦਾ ਇਨਰ ਕੰਮ ਜਿਹਾ ਉਹ ਸਾਰਾ ਕੰਪਲੀਟ ਹੋ ਗਿਆ। ਹੁਣ ਪਿਛਲਾ ਮਡਗਾੜ ਲੱਗੂ ਠੀਕ ਹੈ ਸਾਰਾ, ਤੇ ਅੱਗੋਂ ਸਟੀਅਰਿੰਗ ਲੱਗੂ ਠੀਕ ਹੈ, ਫਰੰਟ ਲਾਈਟ ਲੱਗੂਗੀ, ਬੈਕ ਲਾਈਟ, ਚੈਨ ਕਵਰ, ਜਿੰਨਾ ਵੀ ਯਾਰ ਹੁਣ ਬਾਹਰੋਂ ਵੀ ਜਿਹੜੀ ਚੀਜ਼ ਲੁੱਕ ਬਣਾਊਗੀ ਨਾ ਮੋਟਰਸਾਈਕਲ ਦੀ ਹੁਣ ਟੋਟਲ ਉਹ ਵਲੋਗ ਆਉਣਗੇ। ਤੇ ਬਾਈ ਬਣ ਕੇ ਵੱਧ ਤੋਂ ਵੱਧ ਪਿਆਰ ਕਰਿਓ ਠੀਕ ਆ ਵਲੋਗਾਂ ਨੂੰ, ਤੁਹਾਡੇ ਵਾਸਤੇ ਨੇਰੀ ਠਾਲੀ ਪਈ ਆ ਕੰਮ ਦੀ। ਤੇ ਅੱਗੇ ਵੀ ਅਸੀਂ ਠਾਲੀ ਰੱਖਾਂਗੇ ਬਾਈ ਬਣ ਕੇ, ਪਿਆਰ ਦਿੰਦੇ ਰਹੋ ਵਲੋਗਾਂ ਨੂੰ ਯਾਰ, ਕੋਈ ਚੱਕਰ ਹੀ ਨਹੀਂ, ਵਲੋਗਾਂ ਦਾ ਗਾਹ ਪਾਈ ਰੱਖਾਂਗੇ ਆਪਾਂ ਠੀਕ ਹੈ। ਤੇ ਦੇਖੋ ਕਿਵੇਂ ਲੱਗਦਾ। ਤੇ ਹੋਰ ਬਣਾਉਂਦੇ ਦੇ ਨਾਲ ਰੀਲਾਂ ਰੂਲਾਂ ਹੀ ਆ। ਜ਼ੋਰ ਪੱਖੋਂ ਤਾਂ ਬਈ ਨਜ਼ਾਰਾ ਲਿਆਤਾ ਮੋਟਰਸਾਈਕਲ ਨੇ, ਬਹੁਤ ਜ਼ੋਰ ਮਾਰਦਾ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ ਇਹੋ ਜਿਹਾ ਹੋਣਾ, ਨਜ਼ਾਰਾ ਲਿਆਤਾ ਫੁੱਲ ਦਾ। ਬੀਜਿਆ ਦਾ ਨਹੀਂ ਪਤਾ। ਮਤਲਬ ਲਵੇੜਦਾ ਪਿੱਛੋਂ ਪਤੰਦਰਾ ਗਾਰੇ ਨੇ ਇਹਨਾਂ। ਦੇਖੋ ਹੁਣ ਫੇਰ ਤੇ ਕਣੀਆਂ ਲੱਗ ਗਈਆਂ ਤੇ ਆ ਦੇਖੋ ਇੱਧਰ ਝੋਟਾ ਖੜਾ ਰੱਖਿਆ ਪਾਣੀ 'ਚ, ਕੱਦੂ ਲੱਗ ਰਿਹਾ ਕਰਨਾ, ਲਿਬੜ ਗਈ ਸੀ ਗਾਰੇ ਨਾਲ, ਮੈਨੂੰ ਲਵੇੜਤਾ ਸਾਫ਼ ਕਰੀਆ ਹੋਣਾ। ਤੇ ਬਸ ਚੱਲਦੇ ਆਂ ਘਰੇ। ਤੇ ਕਿਵੇਂ ਲੱਗਿਆ ਵਲੌਗ ਅੱਜ ਦਾ ਦੱਸਿਓ। ਇਹਦਾ ਜ਼ੋਰ ਪਾ ਰੱਖਿਆ ਜੇ ਝੋਟੇ 'ਚ, ਬਹੁਤ ਜ਼ੋਰ ਹੈ ਬਾਈ, ਉਹੀ ਝੂਠ ਨਹੀਂ ਮਾਰਦੇ ਔਰ ਬਹੁਤ ਜ਼ੋਰ ਸਰਾ ਕਰਵਾਤਾ ਜਮੈਨ। ਤੇ ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਿਓ, ਅੱਗੇ ਦੇ ਮੋਡੀਫਿਕੇਸ਼ਨ ਦੀ ਵਲੌਗ ਆਉਣਗੇ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗ ਦੇਖਣ ਖਾਤਰ ਓਕੇ ਬਾਏ, ਧੰਨਵਾਦ।